ਕੀ ਹਾਲ ਨੇ ਜੀ ਸਾਰਿਆਂ ਦੇ। ਆ ਖੜਾ ਗਾ ਬਾਈ ਲਾਰਸ ਦਾ ਝੋਟਾ ਟਰੈਕਟਰ। ਇਹ 4 ਸੇਲ ਹੈ। ਦੱਸਦੇ ਆ ਤੁਹਾਨੂੰ ਇਹਦੀ ਕੀ ਡਿਮਾਂਡ ਹੈ, ਕਿੰਨਾ ਮਾਡਲ ਹੈ, ਕਿੱਥੇ ਖੜਾ ਗਾ। ਤੁਸੀਂ ਵੀਡੀਓ ਨਾਲ ਲਾਸਟ ਤੱਕ ਬਣੇ ਰਹਿਓ। ਉਸ ਤੋਂ ਪਹਿਲਾਂ ਜੇ ਤੁਸੀਂ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇ ਤੁਸੀਂ ਸਾਨੂੰ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਤੱਕ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਵੀਡੀਓਜ਼ ਸਮੇਂ ਸਿਰ ਪਹੁੰਚਦੀਆਂ ਰਹਿਣਗੀਆਂ। ਤਾਂ ਦੋਸਤੋ, ਅਕਸਰ ਪੰਜਾਬ ਦੇ ਵਿੱਚ ਬਿੰਨੂ ਢਿੱਲੋਂ ਦੀ ਫਿਲਮ ਤੋਂ ਬਾਅਦ ਵਾਈ ਲਾਰਸ ਟਰੈਕਟਰ ਦਾ ਬਹੁਤ ਕਰੇਜ਼ ਵਧਿਆ, ਜਿਸ ਤੋਂ ਬਾਅਦ ਲੋਕਾਂ ਨੇ ਪੁਰਾਣੇ ਵਾਈ ਲਾਰਸ ਟਰੈਕਟਰ ਲੱਭ ਕੇ ਉਹਨਾਂ ਨੂੰ ਮੋਡੀਫਾਈਡ ਕਰਾਉਣਾ ਸ਼ੁਰੂ ਕਰ ਦਿੱਤਾ। ਕਿਉਂਕਿ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਬਹੁਤ ਘੱਟ ਹੀ ਟਰੈਕਟਰ ਨੇ ਪੰਜਾਬ ਦੇ ਵਿੱਚ। ਲੋਕ ਇਹਨਾਂ ਪੁਰਾਣੇ ਟਰੈਕਟਰਾਂ ਨੂੰ ਲੱਭ ਕੇ ਮੋਡੀਫਾਈਡ ਕਰਾਉਂਦੇ ਨੇ, ਕਿਉਂਕਿ ਨਵੀਂ ਜਨਰੇਸ਼ਨ ਦੇ ਟਰੈਕਟਰਾਂ ਨਾਲੋਂ ਇਹਨਾਂ ਟਰੈਕਟਰਾਂ ਦੀ ਖੜਨੀ ਜਾਂ ਫਿਰ ਦਿਖਣੀ ਕੁਛ ਅਲੱਗ ਹੀ ਦਿਖਦੀ ਹੈ ਜਦੋਂ ਇਹ ਉਹਨਾਂ ਦੇ ਵਿੱਚ ਖੜੇ ਹੁੰਦੇ ਨੇ। ਤਾਂ ਇਹਨਾਂ ਟਰੈਕਟਰਾਂ ਨੂੰ ਲੱਭ ਲੋਕ ਮੋਡੀਫਾਈਡ ਜ਼ਰੂਰ ਕਰਾਉਂਦੇ ਨੇ। ਜਿਹੜੇ ਮੇਰੇ ਵੀਰ ਭਾਈਆਂ ਨੂੰ ਇਹ ਟਰੈਕਟਰ ਚਾਹੀਦਾ ਹੋਇਆ, ਤੁਹਾਨੂੰ ਨੰਬਰ ਦੇਵਾਂਗੇ, ਤੁਸੀਂ ਵੀਡੀਓ ਦੇ ਵਿੱਚ ਨੰਬਰ ਦੇਖਿਓ, ਉਹਦੇ ਵਿੱਚ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਬਾਕੀ ਤੁਸੀਂ ਇੱਕ ਟਰੈਕਟਰ ਨੂੰ ਦੇਖੋ, ਇਹ ਬਿਲਕੁਲ ਓਰੀਜਨਲ ਟਰੈਕਟਰ ਖੜਾ ਗਾ। ਇਹਦਾ ਸਲੈਂਸਰ ਵਗੈਰਾ ਦੇਖ ਸਕਦੇ ਹੋ, ਸੋ ਦੇਖ ਲਓ। ਇਹਦੀ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਗਾ। ਜਿਹੜੇ ਇਹਦੇ ਫਰੰਟ ਟਾਇਰ ਨੇ ਗੁਡੀਅਰ ਦੇ ਨੇ ਤੇ ਪਿਛਲੇ ਟਾਇਰ ਵੀ ਇਹਦੇ ਗੁਡੀਅਰ ਦੇ ਲੱਗੇ ਹੋਏ ਨੇ। ਟਾਇਰਾਂ ਦਾ ਸਾਈਜ਼ ਇਹਨਾਂ ਦਾ ਇੱਕ ਅਲੱਗ ਹੀ ਸਾਈਜ਼ ਹੁੰਦਾ ਗਾ। ਆਮ ਨੋਰਮਲ ਟਰੈਕਟਰ ਨਾਲੋਂ ਇਹਦੇ ਟਾਇਰਾਂ ਦੀ ਜੋ ਬਣਤਰ ਹੈ ਜਾਂ ਸ਼ੇਪ ਆ ਜਾਂ ਸਾਈਜ਼ ਇਹਦਾ ਅਲੱਗ ਹੀ ਹੁੰਦਾ ਗਾ। ਬਾਕੀ ਤੁਸੀਂ ਦੇਖੋ, ਟਰੈਕਟਰ ਬਿਲਕੁਲ ਓਰੀਜਨਲ ਹੈ। 4 ਸਿਲੰਡਰ ਦੇ ਵਿੱਚ ਇਹ ਟਰੈਕਟਰ ਆਉਂਦਾ ਸੀ ਤੇ ਪਿੱਛੇ ਲਿੰਕਾਂ ਲੁੰਕਾਂ ਹੁੱਕ ਦੇਖੋ, ਇਹਦੇ ਆ ਲਿਫਟ ਵਾਲੇ ਪੰਪ ਦੇਖੋ ਕਿਸ ਤਕਨੀਕ ਨਾਲ ਲੱਗੇ ਹੋਏ ਨੇ। ਟਰੈਕਟਰ ਸਾਫ਼ ਪਿਆ ਗਾ। ਤੇ ਇੱਕ ਆ ਜੌਂਡੀਅਰ ਦੇ ਵਾਂਗੂ ਇਹਦੇ ਦੋਏ ਮਗਰਾਟਾਂ ਦੇ ਵਿਚਾਲੇ ਜੋ ਇਹ ਆਪਸ਼ਨ ਦਿੱਤਾ ਹੋਇਆ, ਜੇ ਤੁਹਾਨੂੰ ਇਹਦੇ ਬਾਰੇ ਪਤਾ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ ਕਿ ਇਹ ਡੀਜ਼ਲ ਟੈਂਕ ਆ ਜਾਂ ਫਿਰ ਇਹ ਕਿਸੇ ਹੋਰ ਕੋਈ ਆਪਸ਼ਨ ਹੈ ਇਹਦੀ। ਤੇ ਇਹ ਜਿਹੜਾ ਟਰੈਕਟਰ ਹੈ 1979 ਮਾਡਲ ਹੈ ਟਰੈਕਟਰ, ਤੇ ਇਹਦੀ ਜਿਹੜੀ ਡਿਮਾਂਡ ਹੈ 4.5 ਲੱਖ ਰੁਪਈਆ। ਇਹ ਪਟਿਆਲੇ ਖੜਾ ਗਾ, ਜਿੱਥੇ ਪਟਿਆਲੇ ਟਰੈਕਟਰਾਂ ਦਾ ਵੱਡਾ ਕਬਾੜ ਜਿਹਨੂੰ ਬਾਜ਼ਾਰ ਕਹਿ ਦਿੰਦੇ ਨੇ। ਪੁਰਾਣੇ ਟਰੈਕਟਰ, ਹੋਰ ਵੀ ਟਰੈਕਟਰਾਂ ਦਾ ਜਿਹੜਾ ਸਾਜੋ ਸਮਾਨ ਆਪਾਂ ਨੂੰ ਚਾਹੀਦਾ ਹੁੰਦਾ ਉੱਥੇ ਮਿਲ ਜਾਂਦਾ ਹੈ। ਟਰੈਕਟਰ ਦੇ ਉੱਪਰ ਚੜ੍ਹ ਕੇ ਦੇਖਦੇ ਹਾਂ ਤਾਂ ਇੱਕ ਆਹ ਤੀ ਇਹਦਾ ਤੇਲ ਵਾਲਾ ਮੀਟਰ, ਤੇ ਇਸ ਤਰ੍ਹਾਂ ਇਹਦੀ ਮਤਲਬ ਰਿਕਸ਼ੇ ਟਾਈਪ ਲੰਬੀ ਸੀਟ ਆਉਂਦੀ ਹੈ। ਇਹਦਾ ਜਿਹੜਾ ਸਟੀਅਰਿੰਗ ਵੀਲ ਹੈ ਉਹ ਬਿਲਕੁਲ ਰਾਈਟ ਸਾਈਡ ਦਿੱਤਾ ਹੋਇਆ, ਤੇ ਆ ਇਹਦੀ ਰੇਸ ਆ ਜਾਂਦੀ ਹੈ। ਉੱਪਰ ਬਹਿ ਕੇ ਟਰੈਕਟਰ ਦੀ ਉਚਾਈ ਬਹੁਤ ਜ਼ਿਆਦਾ ਗਾ ਨੋਰਮਲ ਟਰੈਕਟਰਾਂ ਵਾਂਗੂ। ਇਹਦੇ ਸਾਰੇ ਮੀਟਰ ਨੇ, ਆਵਰ ਮੀਟਰ ਹੋ ਗਿਆ, ਬੈਟਰੀ ਵਾਲਾ ਹੋ ਗਿਆ ਜਾਂ ਗਰਮ ਵਾਲਾ, ਇਹ ਉਹ ਮੀਟਰ ਨੇ। ਤੇ ਆ ਇਹਦਾ ਗੇਅਰ ਆ ਗਿਆ, ਕਲੱਚ, ਇੱਧਰ ਬ੍ਰੇਕ ਤੇ ਜਿਹੜਾ ਲਿਫਟ ਦਾ ਲੀਵਰ ਆ ਗਿਆ। ਤੇ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਵੀਰ ਭਾਈ ਨੇ ਕਈ ਵਾਰ ਲੈਣਾ ਹੁੰਦਾ ਹੈ, ਕੰਟੈਕਟ ਤੇ ਸੰਪਰਕ ਕਰਕੇ ਇਹਨੂੰ ਲੈ ਸਕਦਾ। ਧੰਨਵਾਦ।